Hello everyone, welcome to Study Shortcuts. Here study becomes easier. ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਆਫੀਸ਼ੀਅਲ ਵੈਬਸਾਈਟ 'ਤੇ ਬਹੁਤ ਸਾਰੇ ਕੈਂਡੀਡੇਟਸ ਨੂੰ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਨੂੰ ਆਪਣਾ ਲਿੰਕ ਨਹੀਂ ਮਿਲ ਰਿਹਾ ਕਿ ਕਿੱਥੇ ਆਨਸਰ ਸ਼ੀਟਸ ਜਿਹੜੀ ਅਪਲੋਡ ਕਰਨੀ ਨੇ। ਤਾਂ ਬਿਨਾਂ ਟਾਈਮ ਵੇਸਟ ਕੀਤੇ 12 ਵੱਜ ਚੁੱਕੇ ਆ ਲੇਕਿਨ ਲਿੰਕ ਕੈਂਡੀਡੇਟਸ ਨੂੰ ਹਲੇ ਵੀ ਨਹੀਂ ਮਿਲ ਰਹੇ। ਸੋ ਤੁਹਾਡੇ ਪਾਸ 90 ਮਿੰਟਸ ਅੱਗੇ 12:30 ਤੋਂ ਅੱਗੇ 90 ਮਿੰਟਸ ਜਿਹੜੇ ਮੋਰਨਿੰਗ ਸਲੋਟ ਵਾਲਿਆਂ ਕੋਲ ਹੋਰ ਹੈਗੇ ਆ ਜਦ ਤੱਕ ਤੁਸੀਂ ਆਪਣੀ ਆਨਸਰ ਸ਼ੀਟਸ ਜਿਹੜੀ ਅਪਲੋਡ ਕਰ ਸਕਦੇ ਹੋ। ਤਾਂ ਮੈਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਈ ਹਾਂ ਕਿ ਕਿੱਥੇ ਜਾ ਕੇ ਤੁਸੀਂ ਆਪਣੇ ਲਿੰਕ ਜਿਹੜੇ ਆ ਉਹ ਦੇਖਣੇ ਆ। ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਦੇਖਦੇ ਹਾਂ। ਤੁਹਾਨੂੰ ਰਾਈਟ ਸਾਈਡ 'ਤੇ ਐਗਜ਼ਾਮੀਨੇਸ਼ਨ ਜਿਹੜਾ ਉਹ ਦਿਖਾਈ ਦੇ ਰਿਹਾ ਹੋਏਗਾ। ਐਗਜ਼ਾਮੀਨੇਸ਼ਨ 'ਤੇ ਆਪਾਂ ਕਲਿੱਕ ਕਰਦੇ ਹਾਂ ਜਦੋਂ ਆਪਾਂ ਐਗਜ਼ਾਮੀਨੇਸ਼ਨ 'ਤੇ ਕਲਿੱਕ ਕਰਦੇ ਹਾਂ ਤਾਂ ਰਾਈਟ ਸਾਈਡ 'ਤੇ ਇਸ ਤਰ੍ਹਾਂ ਦੀ ਜਿਹੜੀ ਆਪਣੀ ਵੈਬਸਾਈਟ ਓਪਨ ਹੋ ਜਾਂਦੀ ਹੈ। ਰਾਈਟ ਸਾਈਡ 'ਤੇ UG ਔਰ PG ਦੇ ਦੋ ਵੈਬਸਾਈਟ ਤੁਸੀਂ ਦੇਖ ਰਹੇ ਹੋ। ਅੰਡਰ ਗ੍ਰੈਜੂਏਟ ਐਗਜ਼ਾਮੀਨੇਸ਼ਨ ਇਸ 'ਤੇ ਆਪਾਂ ਕਲਿੱਕ ਕਰਦੇ ਹਾਂ ਤਾਂ ਇਸ ਤਰ੍ਹਾਂ ਆਉਂਦਾ। ਇਸ 'ਤੇ ਆਪਾਂ ਕਲਿੱਕ ਕਰਨਾ UG ਐਗਜ਼ਾਮੀਨੇਸ਼ਨ ਵੈਬਸਾਈਟ। ਜਿਵੇਂ ਆਪਾਂ ਇਸ 'ਤੇ ਕਲਿੱਕ ਕਰਦੇ ਹਾਂ ਰਾਈਟ ਸਾਈਡ 'ਤੇ ਇੱਥੇ ਆ ਜਾਂਦਾ ਡਾਊਨਲੋਡ ਕੁਐਸਚਨ ਪੇਪਰ। ਜਦੋਂ ਆਪਾਂ ਇੱਥੇ ਕਲਿੱਕ ਕਰਦੇ ਹਾਂ ਡਾਊਨਲੋਡ ਕੁਐਸਚਨ ਪੇਪਰ ਤਾਂ ਦੇਖ ਸਕਦੇ ਹੋ ਇੱਥੇ ਸਾਰੀ ਇੰਸਟਰਕਸ਼ਨਸ ਜਿਹੜੀਆਂ ਆ ਗਈਆਂ ਨੇ। ਅਤੇ ਇਸ 'ਤੇ ਪਹਿਲੀ ਇੰਸਟਰਕਸ਼ਨ ਹੀ ਦੇਖੋ ਕੀ ਲਿਖੀ ਹੋਈ ਹੈ ਕਿ ਆਨਸਰ ਸ਼ੀਟ ਅਪਲੋਡ ਲਿੰਕ ਵਿਲ ਬੀ ਅਵੇਲੇਬਲ ਐਟ 11 AM ਫॉर ਮੋਰਨਿੰਗ ਸਲੋਟ 9:30 ਤੋਂ 12:30 PM। ਇੱਥੇ ਜਦੋਂ ਆਪਾਂ ਕਲਿੱਕ ਹੇਅਰ 'ਤੇ ਕਲਿੱਕ ਕਰਦੇ ਹਾਂ ਤਾਂ ਦੇਖੋ ਸਾਰੀ ਜਿਹੜੀ ਇੱਥੇ ਆ ਜਾਂਦੀ ਹੈ। ਇੱਥੇ ਲਿਖਿਆ ਹੋਇਆ ਇਟ ਇਜ਼ ਮੈਂਡੇਟਰੀ ਟੂ ਅਪਲੋਡ PDF ਆਫ ਸਕੈਨਡ ਆਨਸਰ ਸ਼ੀਟਸ ਯੂਜ਼ਿੰਗ ਦਾ ਬਿਲੋ ਮੈਂਸ਼ਨਡ ਲਿੰਕ ਇਨ ਦਾ ਬੈਸਟ ਇੰਟਰਸਟ ਆਫ ਸਟੂਡੈਂਟਸ। ਲਿੰਕਸ ਫॉर ਅਪਲੋਡਿੰਗ PDF ਆਫ ਸਕੈਨਡ ਆਨਸਰ ਸ਼ੀਟਸ ਫॉर ਸਲੋਟ 1 ਵਿਲ ਬੀ ਅਵੇਲੇਬਲ ਟਿਲ 3 PM। ਤਾਂ 3 ਵਜੇ ਤੱਕ ਤੁਹਾਡੇ ਕੋਲ ਲਿੰਕ ਜਿਹੜੇ ਉਹ ਰਹਿਣਗੇ। ਤਾਂ ਤੁਸੀਂ ਦੇਖ ਸਕਦੇ ਹੋ ਅੰਡਰ ਗ੍ਰੈਜੂਏਟ USOL ਕੈਂਡੀਡੇਟਸ ਸਲੋਟ 1 ਟਾਈਮ 9:30 ਤੋਂ 12:30 ਲਈ USOL ਵਾਲਿਆਂ ਲਈ ਪਹਿਲਾ ਲਿੰਕ ਜਿਹੜਾ ਇੱਥੇ ਦਿੱਤਾ ਹੋਇਆ। ਉਸ ਤੋਂ ਬਾਅਦ ਪ੍ਰਾਈਵੇਟ ਫੁੱਲ ਸਬਜੈਕਟਸ ਰੋਲ ਨੰਬਰ ਫਰੋਮ ਇੱਥੇ ਰੋਲ ਨੰਬਰ ਦਿੱਤੇ ਹੋਏ ਆ। ਇੰਨੇ ਰੋਲ ਨੰਬਰ ਤੋਂ ਲੈ ਕੇ ਇੰਨੇ ਰੋਲ ਨੰਬਰ ਤੱਕ ਪ੍ਰਾਈਵੇਟ ਸਟੂਡੈਂਟਸ ਲਈ ਜਿਹੜਾ ਦੂਸਰਾ ਲਿੰਕ ਦਿੱਤਾ ਹੋਇਆ। ਉਸ ਤੋਂ ਬਾਅਦ ਅੰਡਰ ਗ੍ਰੈਜੂਏਟ ਪ੍ਰਾਈਵੇਟ ਫੁੱਲ ਸਬਜੈਕਟਸ ਲਈ ਅਗਲੇ ਰੋਲ ਨੰਬਰ ਜਿਹੜੇ ਉਹਨਾਂ ਲਈ 3rd ਨੰਬਰ 'ਤੇ ਜਿਹੜਾ ਹੈਗਾ ਉਹ ਦਿੱਤਾ ਹੋਇਆ ਲਿੰਕ ਇੱਥੇ ਅਪਲੋਡ ਕਰਨਾ ਹੈ। ਫਿਰ ਅੱਗੇ ਹੋਰ ਰੋਲ ਨੰਬਰ ਦਿੱਤੇ ਹੋਏ ਪ੍ਰਾਈਵੇਟ ਸਟੂਡੈਂਟਸ ਲਈ ਇੰਨੇ ਰੋਲ ਨੰਬਰ ਤੋਂ ਲੈ ਕੇ ਇੰਨੇ ਰੋਲ। ਤੁਸੀਂ ਆਪਣਾ ਰੋਲ ਨੰਬਰ ਧਿਆਨ ਨਾਲ ਚੈੱਕ ਕਰਨਾ ਕਿਹੜੇ ਲਿੰਕ ਦੇ ਵਿੱਚ ਤੁਹਾਡਾ ਰੋਲ ਨੰਬਰ ਜਿਹੜਾ ਆਉਂਦਾ। ਫਿਰ ਜਿਹੜਾ ਤੁਸੀਂ ਇੱਥੇ ਦੇਖ ਸਕਦੇ ਹੋ 5ਵੇਂ ਨੰਬਰ 'ਤੇ ਜਿਹੜੀ ਦਿੱਤੀ ਹੋਈ ਹੈ ਅੰਡਰ ਗ੍ਰੈਜੂਏਟ ਅਦਰਸ ਯਾਨੀ ਕਿ USOL ਔਰ ਪ੍ਰਾਈਵੇਟ ਨੂੰ ਛੱਡ ਕੇ ਅਦਰਸ। ਇੱਥੇ ਜਿਹੜਾ ਉਹਨਾਂ ਨੇ ਲਿੰਕ ਅਪਲੋਡ ਕਰਨਾ। ਪੋਸਟ ਗ੍ਰੈਜੂਏਟ USOL ਪ੍ਰਾਈਵੇਟ ਫੁੱਲ ਸਬਜੈਕਟਸ। ਤਾਂ ਪੋਸਟ ਗ੍ਰੈਜੂਏਟ ਲਈ ਤੁਸੀਂ ਦੇਖ ਸਕਦੇ ਹੋ ਲਾਸਟ ਦੇ ਵਿੱਚ 2 ਲਿੰਕ ਜਿਹੜੇ ਹੈਗੇ ਆ। ਇੱਕ ਪ੍ਰਾਈਵੇਟ ਔਰ USOL ਲਈ ਲਿੰਕ ਦਿੱਤਾ ਹੋਇਆ, ਇੱਕ ਪੋਸਟ ਗ੍ਰੈਜੂਏਟ ਅਦਰ ਕੋਰਸਿਸ ਲਈ ਲਿੰਕ ਦਿੱਤਾ ਹੋਇਆ। ਤਾਂ ਅਦਰ ਕੋਰਸਿਸ ਲਈ ਜਿਹੜੇ ਹੈਗੇ ਲਿੰਕ ਲਾਸਟ ਦੇ ਵਿੱਚ ਹੈ। ਅਤੇ ਇਸ ਤਰ੍ਹਾਂ ਤੁਸੀਂ ਆਪਣਾ ਧਿਆਨ ਨਾਲ ਪਹਿਲਾਂ ਲਿੰਕ ਨੂੰ ਪੜ੍ਹਨਾ ਕਿ ਕਿਹੜੇ ਵਾਸਤੇ ਇਹ ਲਿੰਕ ਹੈਗਾ ਅਤੇ ਫਿਰ ਆਪਣੇ ਆਪ ਨੂੰ ਦੇਖ ਕੇ ਕਿ ਤੁਸੀਂ ਕਿਹੜੇ ਲਿੰਕ 'ਚ ਸਹੀ ਬੈਠਦੇ ਹੋ ਉੱਥੇ ਜਾ ਕੇ ਆਪਣੀ ਆਨਸਰ ਸ਼ੀਟਸ ਹੈ ਜਿਹੜੀ ਉਹ ਅਪਲੋਡ ਕਰਨੀਆਂ ਨੇ। ਆਈ ਹੋਪ ਤੁਹਾਡੇ ਲਈ ਵੀਡੀਓ ਯੂਜ਼ਫੁਲ ਰਹੀ ਹੋਏਗੀ। ਵੱਧ ਤੋਂ ਵੱਧ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਕਿਉਂਕਿ ਐਗਜ਼ਾਮ ਜਿਹੜਾ ਹੈਗਾ ਉਹ ਟਾਈਮ ਜਲਦੀ ਬੀਤ ਰਿਹਾ। ਤਾਂ ਸਭ ਨੇ ਹੀ ਆਪਣੀ ਜਿਹੜੀ ਆਨਸਰ ਸ਼ੀਟਸ ਅਪਲੋਡ ਕਰਨੀਆਂ ਹੋਣਗੀਆਂ। ਪਲੀਜ਼ ਇਸ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਭ ਦੇ ਜਿਹੜੇ ਡਾਊਟਸ ਆ ਕਲੀਅਰ ਹੋਣ ਅਤੇ ਹਰ ਕੋਈ ਆਪਣੇ ਟਾਈਮ ਸਿਰ ਆਪਣਾ ਜਿਹੜੀ ਆਨਸਰ ਸ਼ੀਟ ਹੈ ਉਹ ਅਪਲੋਡ ਕਰ ਸਕੇ। ਅਤੇ ਤੁਸੀਂ ਪਲੀਜ਼ ਮੇਰੀ ਕਮਿਊਨਿਟੀ ਪੋਸਟ ਜਿਹੜੀ ਆ ਉਹ ਟਾਈਮ ਟੂ ਟਾਈਮ ਚੈੱਕ ਕਰਦੇ ਰਿਹਾ ਕਰੋ। ਵੀਡੀਓਜ਼ ਦੇ ਨਾਲ ਕਮਿਊਨਿਟੀ ਪੋਸਟ ਵੀ ਚੈੱਕ ਕਰਦੇ ਰਿਹਾ ਕਰੋ। ਕਿ ਇਨਫੋਰਮੇਸ਼ਨ ਜਿਹੜੀ ਆਪਾਂ ਬਹੁਤ ਜਲਦੀ ਪਹੁੰਚਾਉਣੀ ਹੁੰਦੀ ਹੈ ਸਾਰੀ ਸਟੂਡੈਂਟਸ ਤੱਕ ਆਪਾਂ ਕਮਿਊਨਿਟੀ ਪੋਸਟ ਜਿਹੜੀ ਉਸਦੀ ਪਾ ਦਿੰਦੇ ਹਾਂ। ਤਾਂ ਕਮਿਊਨਿਟੀ ਪੋਸਟ ਵੀ ਜਿਹੜੀ ਟਾਈਮ ਚੈੱਕ ਕਰਦੇ ਰਿਹਾ ਕਰੋ। ਥੈਂਕ ਯੂ।